ਨਿਊ ਬਰਡਸ ਐਕਸਪਾਇਰ ਹੋ ਗਈ ਸੀ ਅੱਜ, ਆਈ ਡੋਂਟ ਨੋ ਹਾਊ ਯਾਰ, ਲੇਕਿਨ ਇਹਨਾਂ ਦੀ ਇਹ ਹਾਲਾਤ ਵੇਖ ਕੇ ਮੈਂ ਬਹੁਤ ਜ਼ਿਆਦਾ ਸ਼ੌਕ ਹੋ ਗਿਆ ਸੀਗਾ। ਹਾਈ एवरीवन, ਟੁਡੇਜ਼ ਡੇ 30th ਔਨ ਆਵਰ ਫਾਰਮ। ਆਈ ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੱਲ ਮੈਂ ਇੱਕ ਪੇਅਰ ਲੈ ਕੇ ਆਇਆ ਸੀ ਬਰਡਸ ਦਾ ਅਤੇ ਕੁਝ ਲੈ ਕੇ ਆਇਆ ਸੀ ਪਿਜਨਸ ਆਪਣੇ ਫਾਰਮ ਵਾਸਤੇ। ਮਾਰਨਿੰਗ 'ਚ ਆ ਕੇ ਡਕਸ ਵਗੈਰਾ ਨੂੰ ਮੈਂ ਵਾਟਰ ਵਗੈਰਾ ਦਿੱਤਾ, ਉਸ ਤੋਂ ਬਾਅਦ ਇਹਨਾਂ ਨੂੰ ਮੈਡੀਸਿਨ ਦਿੱਤੀ, ਉਸ ਤੋਂ ਬਾਅਦ ਡਕਸ ਵਗੈਰਾ ਦਾ ਕੰਮ ਫ੍ਰੀ ਹੋ ਗਿਆ ਸੀ। ਹੁਣ ਬੇਸਿਕਲੀ ਡਾਈਟ, ਪਿਜਨਸ ਵਗੈਰਾ ਦੀ ਵੀ ਡਾਈਟ ਚੇਂਜ ਕਰਕੇ ਇਹਨਾਂ ਨੂੰ ਵਿਟਾਮਿਨਸ ਦੇ ਕੇ ਮੈਂ ਫ੍ਰੀ ਹੋ ਗਿਆ ਸੀਗਾ। ਬਰਡਸ ਨੂੰ ਵੀ ਮੈਂ ਡਾਈਟ ਵਗੈਰਾ ਚੇਂਜ ਕਰਤੀ ਸੀਗੀ। ਹੁਣ ਸੀਗੀ ਵਾਰੀ ਬਾਈ ਦੂਜੇ ਐਨੀਮਲਸ ਨੂੰ ਵੇਖਣ ਦੀ। ਜਦੋਂ ਮੈਂ ਇੱਧਰਲੀ ਸਾਈਡ ਆਇਆ ਇਹਨਾਂ ਨੂੰ ਵੇਖ ਕੇ ਬਾਈ ਮੈਂ ਇੰਨਾ ਜ਼ਿਆਦਾ ਸ਼ੌਕ ਹੋ ਗਿਆ। ਮੈਨੂੰ ਸਿਰਫ ਡਾਊਟ ਸੀਗਾ ਲਵ ਬਰਡਸ 'ਤੇ, ਬਿਕੋਜ਼ ਯਾਰ ਲਵ ਬਰਡਸ ਇਹਨਾਂ ਨਾਲ ਸੀਗੇ ਅਤੇ ਮੈਨੂੰ ਸ਼ਾਇਦ ਡਾਊਟ ਇਹੀ ਲੱਗਦਾ ਵੀ ਲਵ ਬਰਡਸ ਨੇ ਇਹਨਾਂ ਨੂੰ ਮਾਰਿਆ। ਰੈਬਿਟਸ ਵਗੈਰਾ ਦੀ ਵੀ ਬਾਈ ਡਾਈਟ ਵਗੈਰਾ ਚੇਂਜ ਕਰਤੀ ਸੀ, ਫੀਡ ਵਗੈਰਾ ਰੱਖ ਕੇ। ਡਕਸ ਦਾ ਵੀ ਕੰਮ ਫ੍ਰੀ ਹੋ ਗਿਆ ਸੀ, ਰੈਬਿਟਸ ਦਾ ਵੀ। ਇੱਧਰ ਆਪਣੇ ਬਜਸ ਕਾਕਟੇਲ ਸੀਗੇ, ਠੀਕ ਹੈ। ਇੱਧਰ ਆਪਣੀ ਬਰਡਸ ਵਗੈਰਾ ਹੋਰ ਜਿਹੜੇ ਆਪਣੇ ਡਕਸ ਵਗੈਰਾ ਹੈਗੀਆਂ ਇੱਧਰ ਇੰਜੋਏ ਕਰ ਰਹੀਆਂ ਸੀਗੀਆਂ ਸਾਰੀਆਂ। ਫੀਮੇਲਸ ਰੈਬਿਟਸ ਵੀ ਬਹੁਤ ਖੁਸ਼ ਸੀਗੀਆਂ। ਐਟ ਦ ਐਂਡ ਆਪਾਂ ਫ੍ਰੀ ਹੋ ਗਏ ਸੀ ਸਾਰੇ ਕੰਮ ਕਰਕੇ। ਆਈ ਹੋਪ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋ। ਜੇ ਵਧੀਆ ਲੱਗਿਆ ਵਲੌਗ ਨੂੰ ਕਰੇ ਲਾਈਕ, ਚੈਨਲ ਨੂੰ ਕਰੇ ਸਬਸਕ੍ਰਾਈਬ। ਮਿਲਦੇ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ।